ਵੈਲਕਮ ਆ ਜੀ ਤੁਹਾਡਾ ਸਾਡੇ ਦੇਸੀ ਕਿਚਨ ਚੈਨਲ ਦੇ ਵਿੱਚ। ਅੱਜ ਆਪਾਂ ਤੁਹਾਨੂੰ ਬਣਾਉਣੇ ਦੱਸ ਰਹੇ ਆ ਰਾਜਮਾ ਮਸਾਲਾ, ਤੇ ਜਿਹੜੇ ਕਿ ਬੜੇ ਹੀ ਟੇਸਟੀ ਤੇ ਈਜ਼ੀ ਤਰੀਕੇ ਨਾਲ ਘਰ ਵਿੱਚ ਤਿਆਰ ਹੋ ਜਾਂਦੇ ਨੇ। ਰਾਜਮਾ ਆਪਾਂ ਭੇਂਤੇ ਨਹੀਂ ਸੀਗੇ, ਅਸੀਂ ਇਹਨੂੰ ਇਦਾਂ ਹੀ ਪਾਲਾਂਗੇ। ਤੇ ਇਹਨਾਂ ਨੂੰ ਆਪਾਂ ਧੋ ਲਿਆ ਆ। ਇੱਕ ਕੋਲੀ ਰਾਜਮਾ ਲਈ ਸੀ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਦੇ ਨਾਲ, ਜੇ ਸਾਨੂੰ ਕੋਈ ਐਮਰਜੈਂਸੀ ਪੈ ਜੇ, ਭੇਂਤਿਓ ਨਾ ਹੋਣ ਰਾਜਮਾ ਤੇ ਅਸੀਂ ਰਾਜਮਾ ਬਣਾਉਣੇ ਹੋਣ ਤੇ ਕਿੱਦਾਂ ਬਣਾ ਸਕਦੇ ਹਾਂ। ਆਪਾਂ ਇਹਨਾਂ ਨੂੰ ਧੋ ਲਿਆ ਤੇ 1 ਗਲਾਸ ਪਾਣੀ ਦਾ ਲਿਆ ਆਪਾਂ ਸੀ ਪਹਿਲਾਂ। ਗਲਾਸ ਪਾਣੀ ਦਾ ਲਿਆ ਆ ਤੇ ਇਹ ਰਾਜਮਾ ਪਾਣੀ ਦੇ ਵਿੱਚ ਪਾ ਦਿਓ। ਇਹਨਾਂ ਨੂੰ ਆਪਾਂ ਭੇਤਾ ਨਹੀਂ ਹੈਗਾ, ਬਿਨਾਂ ਭੇਤੇ ਹੀ ਹੈ। ਥੋੜਾ ਜਿਹਾ ਵਿੱਚ ਅਸੀਂ ਨਮਕ ਐਡ ਕਰ ਦੇਵਾਂਗੇ। ਤੇ ਆਪਾਂ ਇਹਨਾਂ ਨੂੰ ਘੱਟੋ ਘੱਟ 15 ਮਿੰਟ ਵਾਸਤੇ ਵਿਸਲ ਲਵਾਉਣੀ ਆ। ਜਦੋਂ ਇਹਦੇ ਵਿੱਚ ਹਵਾ ਭਰ ਜਾਏਗੀ ਪ੍ਰੈਸ਼ਰ ਕੁੱਕਰ ਦੇ ਵਿੱਚ, ਤੇ ਗੈਸ ਨੂੰ ਆਪਾਂ ਸਿਮ ਕਰ ਦੇਣਾ ਆ ਤੇ 15 ਮਿੰਟ ਲਈ ਇਹਨਾਂ ਨੂੰ ਪਕਾਉਣਾ ਆ। ਆ ਦੇਖੋ ਜੀ, ਰਾਜਮਾ ਉਬਲ ਗਏ ਆ। ਅਸੀਂ 15 ਮਿੰਟ ਜਦੋਂ 1 ਗਲਾਸ ਪਾਣੀ ਦਾ ਪਾਇਆ ਸੀਗਾ, ਉਸ ਤੋਂ ਬਾਅਦ ਇਹਨੂੰ ਖੋਲ ਕੇ ਦੇਖ ਲਿਆ ਸੀ। ਫਿਰ ਬਾਅਦ ਦੇ ਵਿੱਚ ਅਸੀਂ ਠੰਡਾ ਪਾਣੀ ਪਾਇਆ ਸੀ ਇਹਦੇ ਵਿੱਚ। 15 ਮਿੰਟ ਸਿਮ ਗੈਸ ਤੇ ਕਰਕੇ, ਲੋ ਗੈਸ ਤੇ, ਫਿਰ ਠੰਡਾ ਪਾਣੀ ਐਨ ਪਾਇਆ ਸੀਗਾ। ਉਹਦੇ ਨਾਲ ਜਲਦੀ ਰਾਜਮਾ ਸਾਡੇ ਆ ਦੇਖੋ ਨਰਮ ਪੈ ਜਾਂਦੇ ਆ। ਤੇ ਅੱਧਾ ਘੰਟਾ ਅਸੀਂ ਫਿਰ ਇਹਨੂੰ ਬੋਇਲ ਸੀਟੀਆਂ ਲਵਾਈਆਂ ਤੇ ਹੁਣ ਰਾਜਮਾ ਸਾਡੇ ਉਬਲ ਗਏ ਆ। ਹੁਣ ਆਪਾਂ ਤੜਕਾ ਤਿਆਰ ਕਰਾਂਗੇ। ਫਰਾਈ ਪੈਨ ਆਪਾਂ ਰੱਖ ਲਿਆ ਆ ਤੇ ਸਰੋਂ ਦਾ ਤੇਲ ਪਾ ਲਾਂਗੇ ਵਿੱਚ। 2 ਚਮਚ ਦੇ ਕਰੀਬ ਆਪਾਂ ਸਰੋਂ ਤੇਲ ਪਾਇਆ। ਹੁਣ ਇਹਨੂੰ ਗਰਮ ਹੋਣ ਦੇਣਾ। ਤਾਂ ਜਿਹੜੇ ਆਪਾਂ ਮਸਾਲੇ ਲਏ ਆ, 2 ਪਿਆਜ਼ ਕੱਟ ਲਏ, 3 ਟਮਾਟਰ, ਲਸਣ ਅਦਰਕ ਤੇ ਹਰੀ ਮਿਰਚ ਦਾ ਪੇਸਟ ਆ, ਦੇਗੀ ਮਿਰਚ, ਨਮਕ ਅਸੀਂ ਪਹਿਲਾਂ ਹੀ ਪਾਇਆ ਸੀ, ਥੋੜਾ ਜਿਹਾ ਨਮਕ ਲਿਆ, ਗਰਮ ਮਸਾਲਾ ਆ, ਧਨੀਆ ਪਾਊਡਰ, ਹਲਦੀ, ਲਾਲ ਮਿਰਚ ਆ, ਇੱਕ ਕਿਚਨ ਕਿੰਗ ਆ। ਤੇ ਅਸੀਂ ਹੁਣ ਪਹਿਲਾਂ ਵਿੱਚ ਐਡ ਕਰਾਂਗੇ ਜੀਰਾ ਪਾ ਲਾਂਗੇ। ਤੇਲ ਸਾਡਾ ਗਰਮ ਹੋ ਗਿਆ ਤੇ ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ ਹਿੰਗ ਪਾ ਲਾਂਗੇ। ਇਹਨੂੰ ਆਪਾਂ ਭੁੱਜ ਲੈਣ ਦੇਵਾਂਗੇ। ਦੋਸਤੋ ਸਾਡਾ ਜੀਰਾ ਭੁੱਜ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇ। ਆ ਦੇਖੋ ਪਿਆਜ਼ ਸਾਡਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਦੇਗੀ ਮਿਰਚ, ਨਮਕ, ਨਾਲ ਹੀ ਪਾ ਦੇਵਾਂਗੇ ਜਿਹੜਾ ਸਾਡਾ ਮਸਾਲਾ। ਚੰਗੀ ਤਰ੍ਹਾਂ ਭੁੱਜ ਜੇ, ਛੇਤੀ ਭੁੱਜ ਜਾਂਦਾ ਹੈ ਨਮਕ ਪਾਉਣ ਦੇ ਨਾਲ ਹੀ ਮਸਾਲੇ ਦੇ। ਤੇ ਨਾਲ ਹੀ ਆਪਾਂ ਪਾ ਦੇਵਾਂਗੇ ਅਦਰਕ ਹਰੀ ਮਿਰਚ ਦਾ ਪੇਸਟ, ਲਸਣ ਦੇ ਵਿੱਚ ਨਾਲ ਐਡ ਕੀਤਾ ਹੈ ਆਪਾਂ। ਇਹਨੂੰ ਨਾਲ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ ਤਾਂ ਜੋ ਇਹਦਾ ਕੱਚਾਪਨ ਜਿਹੜਾ ਰਵੇ ਨਾ। ਇਹਨੂੰ ਨਾਲ ਹੀ ਆਪਾਂ ਭੁੰਨ ਲੈਣਾ ਹੈ। ਸਾਡਾ ਹੁਣ ਲਸਣ ਵੀ ਨਾਲ ਹੀ ਭੁੱਜ ਗਿਆ। ਹੁਣ ਆਪਾਂ ਟਮਾਟਰ ਐਡ ਕਰ ਦੇਵਾਂਗੇ ਇਹਦੇ ਵਿੱਚ। ਟਮਾਟਰਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਮਸਾਲੇ ਦੇ ਵਿੱਚ। ਗੈਸ ਸਾਡਾ ਮੀਡੀਅਮ ਤੇ ਲੋ ਹੀ ਹੈ, ਫੁੱਲ ਨਹੀਂ ਕੀਤਾ ਹੈ। ਮਸਾਲੇ ਵੀ ਨਾਲ ਹੀ ਐਡ ਕਰ ਦੇਵਾਂਗੇ। ਧਨੀਆ ਪਾਊਡਰ ਪਾਤਾ, ਗਰਮ ਮਸਾਲਾ, ਨਾਲ ਹੀ ਪਾ ਦੇਵਾਂਗੇ ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਪਾ ਦੇਵਾਂਗੇ। ਆ ਸਾਡਾ ਕਿਚਨ ਕਿੰਗ ਮਸਾਲਾ ਇਹ ਵੀ ਨਾਲ ਹੀ ਐਡ ਕਰ ਦਿਆਂਗੇ। ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਾਂਗੇ। 3-4 ਮਿੰਟ ਲਈ ਮਸਾਲੇ ਨੂੰ ਭੁੰਨ ਲਵਾਂਗੇ। ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਐਡ ਕਰ ਦੇਵਾਂਗੇ। ਪਾਣੀ ਐਡ ਕਰਕੇ ਤੇ ਇਹਨੂੰ ਆਪਾਂ ਢੱਕ ਦੇਵਾਂਗੇ, ਜਿਹਦੇ ਨਾਲ ਸਾਡਾ ਜਿਹੜਾ ਟਮਾਟਰ ਚੰਗੀ ਤਰ੍ਹਾਂ ਭੁੱਜ ਜੇ। ਮਸਾਲਾ ਸਾਡਾ ਤੇਲ ਛੱਡ ਦੇ।
ਇਹਨੂੰ 2 ਮਿੰਟ ਵਾਸਤੇ ਆਪਾਂ ਭੁੰਨ ਲਵਾਂਗੇ। ਦੇਖੋ 3-4 ਮਿੰਟ ਹੋ ਗਏ ਭੁੰਨਦੇ ਨੂੰ। ਮਸਾਲਾ ਸਾਡਾ ਭੁੱਜ ਕੇ ਤਿਆਰ ਹੋ ਗਿਆ। 3-4 ਮਿੰਟ ਹੋ ਗਏ ਆ। ਮਸਾਲਾ ਸਾਡਾ ਭੁੱਜ ਕੇ ਤਿਆਰ ਹੋ ਗਿਆ ਆ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ ਰਾਜਮਾ। ਇਸ ਤਰੀਕੇ ਨਾਲ ਬਣਾਉਂਗੇ ਤੁਸੀਂ ਜ਼ਰੂਰ ਆਪਣੇ ਘਰ ਦੇ ਵਿੱਚ ਟਰਾਈ ਕਰਿਓ। ਇਹਨੂੰ ਤੁਸੀਂ ਰੋਟੀ ਨਾਲ, ਚਾਵਲ ਨਾਲ ਜ਼ਿਆਦਾ ਟੇਸਟੀ ਲੱਗਦੇ ਆ ਖਾਣ ਨੂੰ। ਨਾਲ ਬਣਾਇਓ ਤੇ ਸਾਨੂੰ ਦੱਸਿਓ ਜ਼ਰੂਰ ਕਿ ਤੁਹਾਨੂੰ ਸਾਡੀ ਰੈਸਪੀ ਕਿਸ ਤਰ੍ਹਾਂ ਲੱਗਦੀ ਆ। ਤੇ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇ ਗ੍ਰੇਵੀ ਵਾਲੇ ਪਸੰਦ ਕਰਦੇ ਜ਼ਿਆਦਾ ਤਾਂ ਰੋਟੀ ਨਾਲ ਖਾਣੀ ਆ, ਤੇ ਅਸੀਂ ਤਾਂ ਚਾਵਲਾਂ ਨਾਲ ਖਾਣਾ ਜ਼ਿਆਦਾ ਪਸੰਦ ਕਰਦੇ ਆ ਨਾ, ਤੇ ਸਾਨੂੰ ਜ਼ਿਆਦਾ ਗ੍ਰੇਵੀ ਜ਼ਿਆਦਾ ਵਧੀਆ ਲੱਗਦੀ ਹੈ। ਲੋ ਜੀ, ਸਾਡੇ ਰਾਜਮਾ ਰੈਡੀ ਹੋ ਗਏ ਆ ਤਿਆਰ ਬਣ ਕੇ, ਤੇ ਆਪਾਂ ਇਹਨਾਂ ਨੂੰ ਹੁਣ ਸਰਵ ਕਰਦੇ ਹਾਂ ਦੂਸਰੇ ਡੋਂਗੇ ਦੇ ਵਿੱਚ।